अस्सलाम वालेकुम। वालेकुम सलाम। प्यारे भाई की हाल है? ठीक ठाक, तुसीं सुनाओ? अल्लाह पाक का बहुत शुक्र है। प्यारे भाई का की नाम है? मेरा नाम इब्रार इफ्तिखार। इब्रार भाई इलाका केड़ा है? इलाका साडा सियालकोट पसलूर डुगरी हुंदा पिंड। भाई तुसी किन्ने अरसे तो बच्चा फार्मिंग करदे हो पे? ये साल हो गया तकरीबन। एक फ्लाक बेचा फैटरिंग वास्ते जरा स्लाटर हाउस दिता है ते कुर्बानी दे जानवर ने कुछ है रखे ने। माशाअल्लाह सर, वो जेड़ा तुसी एक फ्लाक सेल कीता है जी जी। वो तुसी किन्ने जानवर तैयार कीते हन, किन्ने अरसे च उन्हां दी तैयारी मुकम्मल होई ही ते उन्हां च की कोई नफा या नुकसान होया है? अहीं वो जानवर तकरीबन 30 जानवर लिआंदे हन ते उन्हां नूं 2 महीने उन्हां दे फार्मिंग कीती। मैं वंडा पाया ही उन्हां नूं, मैक्सिमम दा ही वंडा पांदे रहे हैं, टूड़ी है नाल ते नाल सैलेज अहीं पांदे रहे उन्हां नूं ते अल्लाह दा शुक्र है उन्हां च सानूं फायदा होया। 2 महीने ही उन्होंने बस रखे, 2 महीने। जी जी। ते उन्हां च सर वो जेड़ा कोई फायदा है और नफे दी रेशो किन्नी क रही है? अहीं हाला जरा पहला एक्सपीरियंस ही बहुत ज़्यादा ही इन्वेस्टमेंट की थी, फिर भी सानू बच्चा तकरीबन कोई हर बच्चा 2 महीने बाद कोई 8-9 हज़ार रुपये बचा गया। अच्छा। हाँ जी माशाअल्लाह। ज्यादा दोस्त ते तकरीबन 3 माह रखदे ने हाँ जी। ते तुसी 2 महीने जानवर अहीं ऐसे रखे, सानू रेट सही मिलिया ही ते अहीं अपना सारा कैलकुलेट किया कि सानू वारे खान दा ते ऐसे अहीं 2 महीने पहले साडा भी आइडिया पहले आया कि 3 महीने रखा जी ते अहीं फिर ऐसे कट दिते हैं। ठीक है। माशाअल्लाह सर, तुहाडा फर्स्ट एक्सपीरियंस ही ते अल्लाह दा शुक्र है कि जेड़ा तुहाडा तजर्बा है वो अच्छा रहा है। हाँ जी। माशाअल्लाह तुसी नवे सिरे तो काम शुरू किया ही, तुसी इह काम विच की सिੱਖਿਆ ते मजीद तुसी की समझदे हो कि मजीद किहड़ियां चीज़ां सीखो ते तुहानू ज़्यादा फायदा होएगा? हाँ जी, सीखिया यही है कि जेड़ी खरीदारी है पहले नंबर पे, पहले इस दफ़ा पहली दफ़ा ही जानवर खरीदे, नहीं पता कि केड़ा जानवर ज़्यादा वधदा है केड़ा नहीं वधदा। हुण ज़रा पता तजर्बा हो गया कि केड़ा जानवर खरीदना है अगों ते किन्ने वजन का खरीदना है जेड़ा वधेगा। यही कि पहले ही जानवर ज़्यादा छोटे लैंदे हैं, हुण है कि 210, 15, 20 तो उत्ते किलो तो उत्ते जानवर लैके आना, क्योंकि इन्हों का ग्रोथ रेट जो ना 200 तो उत्ते जो वजन होंगे ना उदों स्पीड नाल ज़रा वधदे ने जानवर ते ग्रोथ रेट ज़्यादा इन्हों का 200 तो लैके 300 तक ये जानवर ज़्यादा तेज़ी नाल वधदे ने सारे। जी जी। तो खरीदारी एक तो पहले हो गई, खरीदारी भी जिवें जानवर होंगे ने जिन्हों की झालर लंबी होंगी है ना, जी जी, नाफ जिन्हों की लंबी होए, जरा जिसम ढिलका होए, वो जानवर ज़्यादा वधदा, टैट स्किन वाला जानवर नहीं वधदा इन्ना। ठीक है। माशाअल्लाह सर, तुसी बड़ी सोहनी गल दसी है कि अगर फैटनिंग का करना है तो कम से कम 200 kg 210 20 kg लाइव उन्हों का वेट होना चाहिए, खरीदारी टाइम होना चाहिए, क्योंकि जो जानवर बच्चा है ना इन्हें वधना 200 तो लैके 300 के विच तेजी नाल, फिर जो उत्ते तुर जाता फिर आहिस्ता आहिस्ता थोड़ा वधदा रहिंदा, लेकिन इसकी स्पीड जरा घट जाती। जी जी। ते सर तुहाडे जिहड़ा तजर्बा है, किहड़ा जानवर तुसी समझदे हो कि वो बेहतर है, ज्यादा ग्रोथ करता है, किहड़ी नस्ल बेहतर है? नस्ल तो जेह्ड़े फैटरिंग वास्ते ते काटू माल ही है जेह्ड़ा, बस ओदी निशानी है तुहानू दसने पे कि जेह्ड़ा ओदी जरा झालर जिहड़ी है नाफ ओदी लंबी होए, जी जी, झालर ओदी लंबी होए ते कई एक बच्चा साडा उधर ना ओदी जेह्ड़ा स्किन जेह्ड़ा मास है ना टाइट टाइट, जिन्हां दी बॉडी टाइट होंदी, जी जी, वो टाइट ना होए जरा ढिलकने होन, वो ज़्यादा वधदे ने बच्चे। ठीक है। हाँ जी। ते सर तुसी यह जानवर केस मंडी चो लिंदे हो, आया कि इन्हां दा वजन करा के लिंदे हो या खुद ही अंदाजा लांदे हो कि इहदी इन्नी कीमत होएगी इन्ना दा वजन होएगा? नहीं, पहली दफ़ा अहीं खरीदे ने मुल्तान मंडी ते अहीं उत्थों तोल के खरीदे ने ते अग्गों भी इंशाल्लाह उत्थों ही लांगे ते तोल के ही, क्योंकि वो ना मंडियां तोल के ही जरा हाले इन्ना एक्सपीरियंस नहीं। जी जी। वो जो बंदे नूं एक्सपीरियंस होई ना ज़्यादा कि इस बच्चे च किन्ना होवे गोश्त है, जी जी, फिर बंदा सौदा कर सकदा है, लेकिन यह वारे च ही रहिंदा, वंडे कंडे च खरीद ले बंदा, वारे च ही रहिंदा। कंडे ते कोई मंडी विच धोखा फ्रॉड ते नहीं हुंदा? नहीं, कंडे च तो कोई नहीं होंदा, लेकिन जेह्ड़े व्यापारी होंदे ने पानी शानी पिया के जरा रझा के जानवर लैके आए होंदे ने, कोई 10-12 किलो का फर्क ही होंदा जेह्ड़ा एक्चुअल ओहदा वजन होंदा ना। जी जी। जेह्ड़ा कंडे दा होंदा ओहदा 10-12 किलो, जेह्ड़ा असीं फिर रेट लाने उस हिसाब नाल लाने आ कि 10-12 किलो थल्ले रख के ते उस हिसाब नाल रेट लाई। जी जी।
ਤੇ ਸਰ ਹੁਣ ਉਹਨਾਂ ਦੀ ਤਿਆਰੀ ਦਾ ਦੱਸੋ, ਜਦੋਂ ਜਾਨਵਰ ਤੁਸੀਂ ਮੰਡੀ ਚੋਂ ਲੈ ਕੇ ਆਪਣੇ ਫਾਰਮ ਤੇ ਲਿਆਉਣਾ ਹੈ, ਹਾਂਜੀ ਇਹਦੀ ਕੀ ਸੇਵਾ ਕਰਦੇ ਹੋ? ਸ਼ੁਰੂ ਚੋਂ ਕੀ ਕੋਈ ਇਹਤਿਆਤ ਕਰਦੇ ਹੋ ਕਿ ਜਾਨਵਰਾਂ ਨੂੰ ਪਾਣੀ ਲਾਕ ਨਾ ਹੋਏ, ਇਹਨਾਂ ਦੀ ਜਿਹੜੀ ਗਰੋਥ ਹੈ ਉਹ ਅੱਛੀ ਹੋਏ? ਇਹਨਾਂ ਨੂੰ ਸਭ ਨਾਲ ਪਹਿਲਾਂ ਜਦੋਂ ਲੈ ਕੇ ਆਣੇ ਇਹਨਾਂ ਦੀ ਵੈਕਸੀਨ ਕਰਾਈ ਦੀ ਹੈ, ਡੀਵਾਰਮਿੰਗ ਕਰਾਈ ਦੀ ਜੀ। ਹੈ, ਕਰੀ ਦੀ ਹੈ। ਉਸ ਤੋਂ ਬਾਅਦ ਜਿਹੜਾ ਇਹਨਾਂ ਨੂੰ ਅਸੀਂ ਆਪਣਾ ਇੱਕ ਫਾਰਮੂਲਾ ਤਿਆਰ ਕੀਤਾ ਜੀ ਤੂੜੀ ਦਾ, ਜੀ ਕਿਉਂਕਿ ਜਿਹੜਾ ਫੈਟਰਿੰਗ ਵਾਸਤੇ ਹੈ ਨਾ ਜਾਨਵਰ, ਉਹਦਾ ਤਕਰੀਬਨ 100 ਤੋਂ 120 ਤੱਕ ਨਾ ਤੁਹਾਡੀ ਦਿਨ ਦੀ ਕਾਸਟ ਆਣੀ ਚਾਹੀਦੀ ਇੱਕ ਬੱਚੇ ਦੀ। ਜੋ ਵੀ ਤੁਸੀਂ ਪਾਣਾ ਸਾਰਾ ਫਾਰਮੂਲਾ ਜਿਹੜਾ ਵੀ ਵੰਡਾ ਪਲੱਸ ਸਾਇਲੇਜ ਪਲੱਸ ਤੂੜੀ, ਤੇ ਉਹਦੇ ਮੁਤਾਬਕ ਉਨੀ ਉਹ ਕਾਸਟ ਅਗਰ ਜ਼ਿਆਦਾ ਹੋਏਗੀ ਤੇ ਫਿਰ ਅਸੀਂ ਤਾਂ ਇਸ ਦਫਾ ਅਗਰ ਸਾਡੀ ਕਾਸਟ ਵਾਵਾ ਰਹੀ ਹੈ, ਫਿਰ ਵੀ ਅੱਲਾ ਦਾ ਸ਼ੁਕਰ ਹੈ ਸਾਨੂੰ ਬੱਚੇ ਬਚਾ ਗਏ ਹਨ ਪੈਸੇ। ਸਰ ਉਹ ਜਿਹੜੀ ਤੁਸੀਂ ਬੜੀ ਸੋਹਣੀ ਗੱਲ ਕੀਤੀ ਕਿ ਕਾਸਟ ਮੈਕਸਿਮਮ 120 ਰੁਪਏ ਡੇਲੀ ਦਾ ਖਰਚਾ ਹੋਏ, ਹਾਂਜੀ ਉਹ ਡੇਲੀ ਦਾ ਖਰਚਾ 120 ਰੁਪਏ ਕਿੰਜ ਹੋਏਗਾ? ਉਹਦੇ 'ਚ ਤੁਸੀਂ ਕਿਹੜੀ ਕਿਹੜੀ ਚੀਜ਼ ਇਸਤੇਮਾਲ ਕਰਨੀ ਹੈ, ਉਹਦਾ ਕਿੰਨਾ ਰੇਟ ਹੁੰਦਾ ਹੈ? ਦੋਸਤਾਂ ਨੂੰ ਸਮਝਾਓ ਨਾ ਉਹਦੇ 'ਚ 120 ਰੁਪਏ ਖਰਚਾ ਕਿੰਜ ਕਰਨਾ ਹੈ। ਉਹਦੇ 'ਚ ਸਰ ਅਸੀਂ ਪਾਉਂਦੇ ਰਹੇ ਜੇ ਸ਼ੁਰੂ ਤੇ ਵੰਡਾ 2 ਕਿਲੋ ਵੰਡਾ ਪਾਈਦਾ ਜੀ ਇੱਕ ਜਾਨਵਰ ਨੂੰ, ਉਹਦਾ ਕਿੰਨਾ ਰੇਟ ਹੈ? ਉਹਦਾ ਸਾਨੂੰ 40 ਰੁਪਏ ਕਿਲੋ ਵੰਡਾ ਪੈਂਦਾ। ਨਹੀਂ 80 ਰੁਪਏ ਦਾ ਵੰਡਾ ਹੋ ਗਿਆ। ਹਾਂਜੀ, ਫਿਰ ਉਸ ਤੋਂ ਬਾਅਦ ਤੂੜੀ ਪਾਈ ਦੀ ਹੈ ਇੱਕ ਜਾਨਵਰ ਨੂੰ 2 ਕਿਲੋ, ਅੱਛਾ ਠੀਕ ਹੈ, ਉਹ ਕੋਈ 10-11 ਰੁਪਏ ਕਿਲੋ ਸੀ। ਤੇ ਸਾਇਲੇਜ ਵੀ ਕੋਈ 4 ਕਿਲੋ ਪਾਈਦਾ ਸੀ, ਜੀ। ਸਾਇਲੇਜ ਦਾ ਵੀ ਸਾਨੂੰ ਪਿਆ ਸੀ ਕੋਈ 10 ਰੁਪਏ ਕਿਲੋ, ਠੀਕ ਹੈ। ਤੇ ਉਹ ਇੰਨਾ ਹੀ ਬਣ ਜਾਂਦਾ ਜੀ 120 25 30। ਅਸੀਂ ਤੇ 100 150 ਤੱਕ ਵੀ ਪਾਉਂਦੇ ਰਹੇ ਹਾਂ ਵਿੱਚ ਸ਼ੁਰੂ 'ਚ ਨਾ, ਹਮ। ਕਿਉਂਕਿ ਇੰਨਾ ਤਜਰਬਾ ਨਹੀਂ ਪਹਿਲੇ, ਜੀ, ਜੀ। ਤੇ ਬਾਅਦ ਨੂੰ ਆ ਕੇ ਥੋੜਾ ਕੰਟਰੋਲ ਕੀਤੀ ਅਸੀਂ ਕਾਸਟ, ਜੀ ਜੀ ਤੇ ਉਹ ਮੈਨੇਜ ਜਿੰਜ ਵੀ ਕਰਨੀ ਹੈ ਨਾ ਬੰਦੇ ਨੇ, ਉਹ 120 ਦੇ ਵਿੱਚ ਤੁਸੀਂ ਮੈਨੇਜ ਕਰਨਾ ਹੈ, ਹਮ। ਤੇ ਤੁਹਾਡਾ ਜਾਨਵਰ ਵੀ ਰਹਿਣਾ ਚਾਹੀਦਾ ਹੈ, ਤੇ ਤੁਹਾਡੇ ਕਾਸਟ ਵੀ ਨਾ ਜ਼ਿਆਦਾ ਹੋਏ। ਸਰ ਜਿਹੜਾ ਤੁਸੀਂ ਜ਼ਿਕਰ ਕੀਤਾ ਹੈ 80 ਰੁਪਏ ਦਾ ਤੇ ਹੋ ਗਿਆ ਨਾ ਵੰਡਾ, ਹਾਂਜੀ ਤੇ ਤੂੜੀ ਅਗਰ 2 ਕਿਲੋ ਹੋਏ 20 ਰੁਪਏ ਦੀ, ਉਹ 100 ਰੁਪਏ ਹੋ ਗਿਆ। ਹਾਂਜੀ। ਤੇ ਸਾਈਲੇਜ ਦੇ ਤਕਰੀਬਨ 40 ਰੁਪਏ ਬਣਦੇ ਨੇ, ਹਾਂਜੀ। ਇਹ 140 ਰੁਪਏ ਬਣ ਜਾਂਦੇ ਨੇ। ਹਾਂਜੀ, ਹਾਂਜੀ। ਇਹਨੂੰ ਕੰਟਰੋਲ ਕਿੰਜ ਕਰਾਂ ਦੇ ਕਿ 120 ਤੇ ਆਈਏ, ਖਰਚਾ ਕਮ ਹੋਈਏ? ਠੀਕ ਹੈ, ਇਹਨੂੰ ਇੰਜ ਹੈ ਕਿ ਜਦੋਂ ਤੁਸੀਂ ਜਾਂ ਫਿਰ ਸਾਇਲੇਜ ਜਿਹੜਾ ਨਾ, ਸਾਇਲੇਜ ਆਪਣਾ 3 ਕਿਲੋ, ਜੇ ਤਾਂ ਅਗਰ ਤੁਹਾਡੇ ਕੋਲ ਹਰਾ ਪੱਠਾ ਤੁਹਾਡਾ ਆਪਣਾ ਹੈ, ਉਹ ਥੋੜਾ ਜਿਹਾ ਐਡ ਕਰ ਲਓ ਵਿੱਚ, ਜੀ ਸਾਇਲੇਜ ਘਟਾ ਲਓ। ਤੇ ਜੇ ਵੰਡਾ 1 ਕਿਲੋ ਕਰਨਾ ਮੈਂ, ਵੰਡਾ 1 ਕਿਲੋ ਕਰ ਲਓ, ਅੱਧਾ ਕਿਲੋ ਸਵੇਰ ਪਾ ਲਓ, ਅੱਧਾ ਕਿਲੋ ਸ਼ਾਮ ਨੂੰ ਪਾ ਲਓ। ਅੱਛਾ ਠੀਕ ਹੈ। ਤੇ ਸ਼ੁਰੂ ਦਿਨ ਚ ਜਦੋਂ ਤੁਸੀਂ ਇਹ ਫਾਰਮਿੰਗ ਸ਼ੁਰੂ ਕਰਨੀ ਹੈ, ਸ਼ੁਰੂ 'ਚ ਇਹਨਾਂ ਦਾ ਜਿਹੜਾ ਖਾਣ ਪੀਣ ਹੈ ਵੰਡਾ ਵਗੈਰਾ ਉਹ ਕੰਮ ਨਹੀਂ ਹੁੰਦਾ? ਸ਼ੁਰੂ ਕਿੰਨੇ ਤੋਂ ਕਰਦੇ ਹੋ? ਸ਼ੁਰੂ ਅਸੀਂ ਸਾਰੇ ਨਾਲ ਤਕਰੀਬਨ ਪਾਉਂਦੇ ਰਹੇ ਤੇ ਸ਼ੁਰੂ ਤੇ 12 ਕਿਲੋ ਜਿਹੜਾ ਇਨਟੇਕ ਨਾ ਦਿਨ ਦਾ, 12 ਕਿਲੋ ਇੱਕ ਟਾਈਮ ਦਾ ਇਹ ਵੰਡਾ ਇਨਟੇਕ ਸਾਰਾ ਜਿੰਨਾ ਵੀ ਅੱਛਾ, ਇੱਕ ਜਾਨਵਰ ਨੂੰ? ਇੱਕ ਜਾਨਵਰ ਦਾ 12 ਕਿਲੋ ਇਨਟੇਕ ਹੁੰਦਾ ਹੈ ਜੀ। ਜਿਹੜਾ ਫਾਰਮੂਲਾ ਹੀ ਆਪਣਾ ਬਣਾਇਆ ਹੈ, ਜੀ ਜੀ 12 ਕਿਲੋ ਇਨਟੇਕ ਕਰਾਉਣਾ ਹੁੰਦਾ ਹੈ। 12 ਕਿਲੋ ਤੋਂ ਜ਼ਿਆਦਾ ਹੀ ਰੱਖੀਦਾ ਜੀ, ਤੇ ਉਹ ਜਾਨਵਰ ਰੱਜ ਵੀ ਜਾਂਦਾ ਸੀ ਤੇ ਬਕਾਇਆ ਪੱਠੇ ਵਾਲੇ ਪਏ ਹੁੰਦੇ ਹਨ ਉਹਦੇ ਵਿੱਚ। ਜੀ ਜੀ ਸ਼ੁਰੂ 'ਚ 12 kg ਇਨਟੇਕ, ਜਿੰਨੀਆਂ ਵੀ ਚੀਜ਼ਾਂ ਸ਼ਾਮਲ ਜਾਨਵਰ ਕਰਨੀਆਂ ਛੋਟਾ ਹੁੰਦਾ ਹੈ ਉਦੋਂ ਤਕਰੀਬਨ ਇੰਨਾ, ਜਾਨਵਰ ਵੱਧ ਜਾਂਦਾ ਫਿਰ 14 ਕਿਲੋ ਤੱਕ। ਤੁਹਾਡਾ ਜਾਨਵਰ ਰੱਜਿਆ ਹੋਣਾ ਜਿਹਦੇ ਤੇ ਖੁਰਲੀ ਕੁਝ ਪੱਠੇ ਜਿਹੜੇ ਨੇ ਉਹਨੂੰ ਛੱਡਣੇ ਚਾਹੀਦੇ। ਜੀ ਜੀ ਸਰ ਤੁਸੀਂ ਸਾਈਲੇਜ ਵੀ ਇਸਤੇਮਾਲ ਕਰਾਉਂਦੇ ਹੋ, ਤੂੜੀ ਵੀ ਤੇ ਵੰਡਾ ਵੀ? ਹਾਂਜੀ। ਸਬਜ਼ ਚਾਰਾ ਬਿਲਕੁਲ ਇਸਤੇਮਾਲ ਨਹੀਂ ਕਰਾਉਂਦੇ? ਨਹੀਂ, ਵਿੱਚ ਕੀਤਾ ਹੈ ਸਬਜ਼ ਚਾਰਾ ਵੀ ਅਸੀਂ ਯੂਜ਼ ਕੀਤਾ, ਕਿਉਂਕਿ ਸਾਡੇ ਕੋਲ ਆਪਣਾ ਵਾਫਰ ਹੀ ਸਬਜ਼ ਚਾਰਾ ਜਿਹੜਾ ਜੀ ਜੀ ਅਸੀਂ ਪਾਉਂਦੇ ਰਹੇ ਹਾਂ, ਨਾਲ ਸਾਇਲੇਜ ਜ਼ਰਾ ਫਿਰ ਉਦੋਂ ਘੱਟ ਪਾਉਂਦੇ ਰਹੇ ਹਾਂ, ਸਬਜ਼ ਚਾਰਾ ਪਾਉਂਦੇ ਰਹੇ ਹਾਂ। ਤੇ ਉਹਦੀ ਵਜ੍ਹਾ ਨਾਲ ਜਾਂ ਸਬਜ਼ ਚਾਰਾ ਵਿੱਚ ਤੁਸੀਂ ਪਾ ਲਓ ਐਵੇਂ ਕੋਈ ਥੋੜਾ ਟੇਸਟ ਚੇਂਜ ਕਰਨ ਵਾਸਤੇ ਨਾ ਜਾਨਵਰ ਦਾ, ਜੀ ਜੀ ਦੁਪਹਿਰ ਨੂੰ ਥੋੜਾ ਜਿਹਾ ਪਾ ਲਓ, ਉਹਦੇ ਨਾਲ ਜ਼ਰਾ ਜਾਨਵਰ ਜ਼ਰਾ ਖੁਸ਼ ਰਹਿੰਦਾ। ਠੀਕ ਹੈ। ਇਹ ਸਰ ਇਹ ਜਿਹੜੀਆਂ ਤਿੰਨ ਚੀਜ਼ਾਂ ਨੇ, ਜ਼ਿਆਦਾ ਤੇ ਦੋਸਤ ਵੰਡਾ ਤੇ ਤੂੜੀ ਇਸਤੇਮਾਲ ਕਰਦੇ ਨੇ, ਹਾਂਜੀ। ਤੁਸੀਂ ਮਾਸ਼ਾਅੱਲਾ ਸਾਈਲੇਜ ਵੀ ਇਸਤੇਮਾਲ ਕੀਤਾ ਹੈ। ਜੀ। ਤੁਹਾਡੀ ਕੀ ਰਾਏ ਵੇ, ਸਾਈਲੇਜ ਇਸਤੇਮਾਲ ਕਰਨਾ ਬਿਹਤਰ ਹੈ, ਇਹਦਾ ਰਿਜ਼ਲਟ ਅੱਛਾ ਹੈ? ਹਾਂਜੀ, ਬਿਹਤਰ ਸਾਇਲੇਜ ਇਸਤੇਮਾਲ ਕਰਨਾ ਬਿਹਤਰ ਹੈ। ਸਬਜ਼ ਪੱਠੇ ਦੀ ਵੀ ਨਹੀਂ ਜ਼ਰੂਰਤ ਪੈਂਦੀ, ਤੂੜੀ ਕਿਲੋ 1.5 ਕਿਲੋ ਬੰਦਾ ਪਹਾੜੇ ਤੇ ਸਾਇਲੇਜ ਨਾਲ ਸਹੀ ਰਹਿੰਦਾ, ਜਾਨਵਰ ਖੁਸ਼ ਰਹਿੰਦਾ ਹੋਇਆ ਜਾਨਵਰ। ਤੇ ਸਰ ਵੰਡਾ ਕਿਹੜਾ ਇਸਤੇਮਾਲ ਕਰਦੇ ਹੋ? ਵੰਡਾ ਸਾਰਾ ਹੀ ਮੈਕਸਿਮਮ ਕੰਪਨੀ ਦਾ। ਅੱਛਾ ਰਿਜ਼ਲਟ ਹੈ ਜੀ ਇਸ ਤੋਂ ਇਲਾਵਾ ਤੁਸੀਂ ਪਿਛਲੇ ਜਾਨਵਰ 2 ਮਾਹ ਰੱਖੇ ਹਨ, ਜੀ ਜੀ 2 ਮਾਹ ਦੇ ਦੌਰਾਨ ਕਿੰਨੀ ਦਫਾ ਉਹਨਾਂ ਦੀ ਡੀਵਰਮਿੰਗ ਕੀਤੀ ਸੀ, ਵੈਕਸੀਨ ਕਿੰਨੀ ਦਫਾ ਕੀਤੀ ਸੀ? 2 ਮਾਹ ਅਸੀਂ ਜਦੋਂ ਲਿਆਂਦੇ ਨੇ ਉਹਨਾਂ ਦੀ ਇੱਕ ਦਫਾ ਹੀ ਕੀਤੀ ਤੇ ਉਸ ਤੋਂ ਬਾਅਦ ਸੇਲ ਕਰ ਦਿੱਤੇ। ਕੋਈ ਮਿਰਚ ਮਸਾਲਾ ਵੀ ਇਹਨਾਂ ਨੂੰ ਖਿਲਾ ਰਹੇ ਹੋ? ਮਸਾਲਾ ਇਹਨਾਂ ਨੂੰ ਦੇਈਦਾ ਹੀ, ਕਦੀ ਕਦੀ ਦੇਈਦਾ ਮਸਾਲਾ। ਜੀ ਖੁਦ ਤਿਆਰ ਕੀਤਾ ਜਾਂ ਕਿ ਬਾਜ਼ਾਰ? ਨਹੀਂ, ਆਪ ਹੀ ਤਿਆਰ ਕੀਤਾ। ਉਹ ਸਰ ਜਿਹੜਾ ਤੁਸੀਂ ਮਸਾਲਾ ਤਿਆਰ ਕੋਈ ਕੀਤਾ, ਦੇਸੀ ਮਸਾਲਾ ਜਿਹੜਾ ਹੁੰਦਾ, ਪਿਆਜ਼ ਮਿਰਚ ਤੇ ਸਾਰੀਆਂ ਚੀਜ਼ਾਂ ਘਰ ਵਾਲੀਆਂ, ਅਦਰਕ ਗਰਮੀ 'ਚ ਕਿੰਨੇ ਦਿਨ ਬਾਅਦ ਖਿਲਾਉਂਦੇ ਹੋ? ਅਸੀਂ ਤੇ ਸਾਰੇ ਇਹਨਾਂ ਨੂੰ ਦੇਈਦਾ ਹੀ, ਕੋਈ 20-25 ਦਿਨਾਂ ਬਾਅਦ ਦੇਖ ਲਈਦਾ ਮਸਾਲਾ। ਜੀ ਜੀ ਤੇ ਇਹ ਮਾਸ਼ਾਅੱਲਾ ਜਿਹੜਾ ਤੁਸੀਂ ਸ਼ੈੱਡ ਇਹਨਾਂ ਵਾਸਤੇ ਤਿਆਰ ਕੀਤਾ ਹੈ, ਹਾਂਜੀ ਇਹ ਜਿਹੜਾ ਸਾਹਮਣਾ ਏਰੀਆ ਬੱਚਿਆਂ ਵਾਸਤੇ ਮਖਸੂਸ ਹੈ, ਹਾਂਜੀ। ਇਹ ਕਿੰਨੇ ਮਰਲੇ ਵੇ ਤੇ ਇਸ ਦੇ ਅੰਦਰ ਕਿੰਨੇ ਜਾਨਵਰ ਆ ਸਕਦੇ ਨੇ? ਕੁਛ ਇਹ ਵੀ ਏਰੀਆ ਕੋਈ ਬਾਹਰ ਵਾਲਾ ਛੜਾ ਬਣਿਆ ਵੇ,
ਇਹ ਤਕਰੀਬਨ ਕਪੈਸਿਟੀ 40 ਜਾਨਵਰਾਂ ਦੀ ਕਪੈਸਿਟੀ ਹੈ। ਇਹ ਜਿਹੜਾ ਏਰੀਆ ਤੇ ਜਿਹੜਾ ਬਾਹਰ ਵਾਲਾ ਹਾਂਜੀ, ਦੋਵਾਂ ਦੇ ਮਿਲਾ ਕੇ ਤੇ ਇਹਨਾਂ ਦਾ ਟੋਟਲ ਕਿੰਨਾ ਕੁ ਏਰੀਆ? ਟੋਟਲ ਏਰੀਆ ਹੋਣਾ ਕੋਈ ਸਰ 10 ਮਰਲੇ। 10 ਮਰਲੇ। ਹਾਂਜੀ ਮਾਸ਼ਾਅੱਲਾ ਭਾਈ, ਤੁਸੀਂ ਕਾਫੀ ਕੀਮਤੀ ਗੱਲਾਂ ਦੱਸੀਆਂ ਨੇ। ਤੁਹਾਡੀ ਗੁਫ਼ਤਗੂ ਸੁਣ ਕੇ ਯਕੀਨਨ ਜਿਹੜੇ ਦੋਸਤ ਆ ਵੀਡੀਓ ਵੇਖਦੇ ਨੇ ਉਹਨਾਂ ਨੂੰ ਫਾਇਦਾ ਹੋਏਗਾ। ਤੁਸੀਂ 2 ਮਾਹ ਬੱਚੇ ਰੱਖੇ ਹਨ ਤੇ ਤੁਸੀਂ ਦੱਸਿਆ ਤਕਰੀਬਨ 2 ਮਾਹ 'ਚ 8000 ਬੱਚਾ ਤੁਹਾਨੂੰ ਬੱਚਤ ਦੇ ਗਿਆ ਤੇ ਮਾਸ਼ਾਅੱਲਾ 8000 ਬੱਚਤ ਇੱਕ ਮਾਇਨੇ ਰੱਖਦੀ ਹੈ, ਯਾਨੀ ਬੱਚਤ ਅੱਛੀ ਹੈ। ਹਾਂਜੀ। ਤੇ ਤੁਸੀਂ ਫਿਰ ਨਵੇਂ ਦੋਸਤਾਂ ਨੂੰ ਕੀ ਪੈਗਾਮ ਦਵੋਗੇ ਕਿ ਇਹ ਕੰਮ ਕਿਸ ਤਰੀਕੇ ਨਾਲ ਕੀਤਾ ਜਾਏ ਤੇ ਉਹਨਾਂ ਨੂੰ ਬੱਚਤ ਹੋਏ ਦੀ ਨੁਕਸਾਨ ਨਹੀਂ ਹੋਏਗਾ? ਸਭ ਤੋਂ ਪਹਿਲੇ ਤੇ ਜਿਹੜੀ ਖਰੀਦਦਾਰੀ ਕਰਨੀ ਹੈ ਨਾ, ਉਹ ਤੁਸੀਂ ਜ਼ਰਾ ਜਾਨਵਰ ਜਿਹੜਾ ਅੱਛਾ ਲੈਣਾ ਕਿ ਜਿਹੜਾ ਵਧਣ ਵਾਲਾ ਹੋਏ, ਠੀਕ ਹੈ। ਤੇ ਰੇਟ ਸ਼ੇਟ ਜਿਹੜਾ ਤੁਹਾਨੂੰ ਖਰੀਦਦਾਰੀ ਕਰਨੀ ਆਣੀ ਚਾਹੀਦੀ ਕਿ ਮਹਿੰਗਾ ਜਾਨਵਰ ਨਾ ਤੁਸੀਂ ਖਰੀਦੋ ਜੀ। ਉਸ ਤੋਂ ਬਾਅਦ ਲਿਆ ਕੇ ਉਹਨਾਂ ਦੀ ਸੇਵਾ ਕਰੋ ਤੇ ਕਾਸਟ ਦਾ ਤੁਸੀਂ ਚੈੱਕ ਐਂਡ ਬੈਲੈਂਸ ਰੱਖ ਕੇ ਕਰੋ। ਇੰਜ ਅਗਰ ਪਤਾ ਨਹੀਂ ਰੱਖਣਾ ਕਿ ਕਿੰਨਾ ਉਹਨਾਂ ਨੂੰ ਪੈਂਦੇ ਆ ਮਾਲ ਦੇਣ ਦਾ, ਕਿੰਨੀ ਸਾਡੀ ਲਾਗਤ ਆਉਂਦੀ ਜੀ, ਫਿਰ ਕੋਈ ਫਾਇਦਾ ਨਹੀਂ, ਪਤਾ ਨਹੀਂ ਲੱਗਣਾ ਕਿ ਕਿੰਨਾ ਫਾਇਦਾ ਹੁੰਦਾ ਕਿੰਨਾ ਨੁਕਸਾਨ ਹੁੰਦਾ। ਠੀਕ ਹੈ। ਉਸ ਤੋਂ ਬਾਅਦ ਉਹ ਲਾਗਤ ਤੁਸੀਂ 100-120 ਦੇ ਵਿੱਚ ਰੱਖੋ ਤੇ 2-3 ਮਹੀਨੇ ਉਹਨਾਂ ਦੀ ਸੇਵਾ ਕਰੋ। ਜੀ ਜੀ। ਕਮ ਸੇ ਕਮ 15-18 ਹਜ਼ਾਰ ਰੁਪਏ ਬੱਚਾ ਇੱਕ ਦੇ ਜਾਂਦਾ 3 ਮਹੀਨੇ 'ਚ, ਮਾਸ਼ਾਅੱਲਾ ਤੇ ਚੰਗਾ ਕੰਮ ਹੈ। ਇਸ ਟਾਈਮ ਤੁਹਾਡੇ ਕੋਲ ਟੋਟਲ ਕਿੰਨੇ ਜਾਨਵਰ ਨੇ ਤੇ ਆਇਆ ਕਿ ਸਾਰੇ 2 ਦੰਦ ਨੇ? ਹਾਂਜੀ, ਇਹ ਸਾਰੇ 2 ਦੰਦ ਨੇ ਤੇ ਜਾਨਵਰ ਸਾਡੇ ਕੋਲ ਰਹਿ ਗਏ ਜੇ 8 ਜਾਨਵਰ ਆ ਸਾਡੇ ਕੋਲ। ਜੀ। 2 ਸੇਲ ਹੋ ਗਏ ਨੇ, ਇੱਕ ਵੀ ਸੇਲ ਹੋ ਗਿਆ ਜੀ। ਤੇ ਉਹ ਉਹਨਾਂ ਨੂੰ ਲੈ ਕੇ ਜਾਣਾ ਨੇ ਹਲੇ। ਤੇ ਇਹ ਜਿਹੜੇ ਤੁਹਾਡੇ ਕੋਲ ਇਹਦਾ ਮਤਲਬ 6 ਜਾਨਵਰ ਹੈਗੇ? 6 ਜਾਨਵਰ ਸਾਡੇ ਇਹਨਾਂ ਕੋਲ। ਦਾ ਕੀ ਰੇਟ ਹੈ? ਇਹ ਜਾਨਵਰ ਸਾਰੇ 130 ਤੋਂ 25 ਦੇ ਵਿੱਚ ਸਾਡਾ ਫਾਈਨਲ ਰੇਟ 360 ਰੁਪਏ ਕਿਲੋ ਹੀ ਦਿੰਦੇ ਆ ਜਿੰਦਾ ਕੋਈ ਇਹਨੇ ਤੋਲ ਕੇ ਲੈਣਾ 360 ਰੁਪਏ ਨਾਲ ਲੈ। ਠੀਕ ਹੈ। ਤੇ ਜਨਾਬ ਦਾ ਕੋਈ ਰਾਬਤਾ ਨੰਬਰ? ਰਾਬਤਾ ਨੰਬਰ ਸਰ 0300 ਜੀ 714 322। WhatsApp ਹੈ ਇਹਦੇ ਤੇ? ਹਾਂਜੀ ਜੀ ਭਾਈ, ਤੁਹਾਡਾ ਬਹੁਤ ਸ਼ੁਕਰੀਆ, ਤੁਸੀਂ ਆਪਣਾ ਕੀਮਤੀ ਵਕਤ ਦਿੱਤਾ ਹੈ, ਬੜੀ ਸੋਹਣੀ ਤੇ ਉਮਦਾ ਗੁਫ਼ਤਗੂ ਕੀਤੀ ਹੈ। ਅੱਲਾ ਹਾਫਿਜ਼।